चोई साहब चाह बन गई है। ਇੱਧਰ ਨੂੰ ਅਸੀਂ ਇੱਧਰ ਇੱਧਰ अच्छा इधर लो फड़ो चाह। ਉਸਤਾਦ ਇਹ ਬੰਦਾ ਕੌਣ ਹੈ? ਇਹ ਨਵਾਂ ਕੰਮ ਰੱਖਿਆ ਹੈ, ਇਹਨੂੰ ਦਿਸਦਾ ਨਹੀਂ ਹੈ। ਬਾਕੀ ਜੋ ਵੀ ਹੈ ਨਾ ਚਾਹ ਬੜੇ ਕਮਾਲ ਦੀ ਹੈ ਯਾਰ। ਯਾਰ ਮੈਂ ਵੀ ਹੈਰਾਨ ਆ, ਜਦੋਂ ਦਾ ਇਹਨੂੰ ਰੱਖਿਆ ਨਾ ਦੁੱਧ ਬੜਾ ਮਸਤ ਹੈ। ਵੈਸੇ ਯਾਰ ਇਹਨੂੰ ਕੋਈ ਦਿਸਦਾ ਤੇ ਹੈ ਨਹੀਂ ਤੇ ਕਿਵੇਂ ਮੱਝ ਚੋਰ ਲੈਂਦਾ। ਅੱਜ ਵੇਖੀਏ ਨਾ। वाह आज तो चांदी की आई बात है, बहुत चमक रहा है। ਓਏ ਮਾਜੂ जी जी ਇੱਧਰ ਆ, जी आ गया। ਦੋਨੀ ਫੜ ਸਾਨੂੰ ਮੱਝ ਚੋ ਕੇ ਵਹਾ। ਚੱਲ चलो आओ चो देना, मेरा रोज का काम है। आइयो ਓਏ ਇਹ ਕੀ ਕਰਨ ਲੱਗਾ ਹੈ? ਫੜੀ ਓਏ। ਓ, मज चोन लगा की होया? ਓਏ ਇਹ ਤੇ ਖੋਤੀ ਏ। ओ अच्छा खोती है, मैं तो महीने तो ही चो रहा।